ਵੀਡੀਓ ਨੂੰ ਕਰ ਦਿਓ ਲਾਈਕ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਿਊ ਅਪਡੇਟ ਵੀਡੀਓ ਲਈ ਬੈਲ ਆਈਕਨ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਨੰਬਰਾਂ ਦੀ। ਅਗਰ ਤੁਹਾਡੇ फ़ोन ਦੇ ਵਿੱਚ ਨੰਬਰ ਕਨੈਕਟ ਨੰਬਰ ਪਰਸਨਲ ਨੰਬਰ ਤੁਹਾਡੇ ਡਿਲੀਟ ਹੋ ਚੁੱਕੇ ਨੇ, ਤੁਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਨੰਬਰਾਂ ਨੂੰ ਲੈ ਕੇ ਕਿ ਮੈਂ ਉਸ ਦਾ ਕਿਵੇਂ ਬੈਕਅਪ ਕਰਾਂ, ਰਿਕਵਰੀ ਕਰਾਂ, ਤਾਂ ਤੁਸੀਂ ਬਹੁਤ ਹੀ ਆਸਾਨੀ ਤਰੀਕੇ ਨਾਲ ਆਪਦੇ ਨੰਬਰ ਬੈਕਅਪ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਸੈਟਿੰਗ ਨੂੰ ਔਨ ਕਰਨਾ ਹੈ। ਸੈਟਿੰਗ ਨੂੰ ਔਨ ਕਰਨ ਦੇ ਵਕਤ ਆਪਦੇ फ़ोन ਦੀ ਤਾਂ ਤੁਸੀਂ ਡਾਊਨ ਜਾਣਾ ਹੈ। ਡਾਊਨ ਜਾਂਦੇ ਤੁਹਾਨੂੰ ਇੱਕ ਆਪਸ਼ਨ ਮਿਲੇਗਾ ਗੂਗਲ ਦਾ। ਹਰ फ़ोन ਦੇ ਵਿੱਚ ਅਵੇਲੇਬਲ ਹੁੰਦਾ ਗੂਗਲ ਦਾ। ਇਹ ਉਦੋਂ ਹੀ ਮਿਲੂਗਾ ਤੁਹਾਨੂੰ ਜਦੋਂ ਤੁਸੀਂ ਆਪਦੇ ਪਲੇ ਸਟੋਰ ਦੇ ਵਿੱਚ ਜੀਮੇਲ ਨੂੰ ਲੌਗਇਨ ਕਰ ਲਓਗੇ, ਜੀਮੇਲ ਨੂੰ ਔਨ ਕਨੈਕਟ ਕਰ ਲਓਗੇ, ਲਿੰਕ ਕਰ ਲਓਗੇ ਆਪਦੇ फ़ोन ਦੇ ਨਾਲ। ਸੌਰੀ, ਕ੍ਰੋਮ ਦੇ ਵਿੱਚ ਜਾ ਕੇ ਜਾਂ ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਵੇਖੋਗੇ ਜੀਮੇਲ ਹੋਊਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ ਕਿ ਜੀਮੇਲ ਹੁੰਦਾ ਹੈ। ਜਦੋਂ ਤੁਸੀਂ ਅਗਰ ਤੁਹਾਨੂੰ ਉਹ ਗੂਗਲ ਦਾ ਆਪਸ਼ਨ ਨਹੀਂ ਮਿਲਦਾ ਆਪਦੇ फ़ोन ਦੇ ਵਿੱਚ, ਤਾਂ ਮੋਰ ਸੈਟਿੰਗ ਦੇ ਵਿੱਚ ਮਿਲੂਗਾ ਜਾ ਕੇ, ਅਤੇ ਤੁਸੀਂ ਗੂਗਲ ਦੇ ਉੱਤੇ ਕਲਿੱਕ ਕਰਨਾ ਹੈ। ਕਲਿੱਕ ਕਰੋਗੇ ਤਾਂ ਮੈਂ ਹਾਈਡ ਕਰਨਾ ਮੇਰੀ ਜੀਮੇਲ ਆਈਡੀ ਸੌਰੀ। ਅਤੇ ਜਦੋਂ ਤੁਸੀਂ ਇਸ ਦੇ ਉੱਤੇ ਕਲਿੱਕ ਕਰੋਗੇ ਤੁਹਾਨੂੰ ਬਹੁਤ ਸਾਰੇ ਆਪਸ਼ਨ ਮਿਲ ਜਾਣਗੇ। ਤੁਸੀਂ ਤੀਜੇ ਨੰਬਰ 'ਤੇ ਵੇਖ ਸਕਦੇ ਹੋ ਕਿ ਬੈਕਅਪ ਦਾ ਨਿਸ਼ਾਨ ਦਿੱਤਾ ਹੋਇਆ, ਬੈਕਅਪ ਦਾ ਆਪਸ਼ਨ ਦਿੱਤਾ ਹੋਇਆ। ਜਦੋਂ ਤੁਸੀਂ ਇਸ ਦੇ ਉੱਤੇ ਕਲਿੱਕ ਕਰੋਗੇ, ਗੂਗਲ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਕੋਈ ਸਾਰੇ ਆਪਸ਼ਨ ਮਿਲਣਗੇ। ਇੱਥੇ ਐਵੇਂ ਦਾ ਇੰਟਰਫੇਸ ਮਿਲੂਗਾ, ਬੈਕਅਪ ਅਪ ਗੂਗਲ ਡਰਾਈਵ ਅਕਾਊਂਟ, ਅਪ ਡਾਟਾ, ਕਨੈਕਟ ਡਿਵਾਈਸ ਸੈਟਿੰਗ। ਅਤੇ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਸਮਝ ਸਕਦੇ ਹੋ ਇੱਥੇ ਕਿ ਲਿਖਿਆ ਹੋਇਆ ਬੈਕਅਪ ਅਪ ਨਾਓ ਫਸਟ ਨੰਬਰ 'ਤੇ। ਤੁਸੀਂ ਇੱਥੇ ਵੀ ਕਲਿੱਕ ਕਰਕੇ ਕਰ ਸਕਦੇ ਹੋ ਬੈਕਅਪ ਸਾਰਾ फ़ोन ਦਾ। ਐਪ ਡਾਟਾ ਤੁਸੀਂ ਐਪ ਦੇ ਵੀ ਡਾਟਾ ਕਰ ਸਕਦੇ ਹੋ। ਤਾਂ ਤੀਜੇ ਨੰਬਰ 'ਤੇ ਤੁਸੀਂ ਵੇਖ ਸਕਦੇ ਹੋ फ़ोन ਨੰਬਰਾਂ ਦੇ ਰੱਖ ਕਨੈਕਟ। ਤਾਂ ਤੁਸੀਂ ਇਸ ਦੇ ਜਦੋਂ ਕਲਿੱਕ ਕਰੋਗੇ ਤਾਂ ਪ੍ਰੋਸੈਸਿੰਗ ਲੈਣਾ ਸ਼ੁਰੂ ਕਰ ਦੋਗੇ ਜਿੰਨੇ ਵੀ ਤੁਹਾਡੇ ਨੰਬਰ ਸੀ ਉਸ ਜੀਮੇਲ 'ਤੇ। ਤਾਂ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸਦਾ ਸਭ ਤੋਂ ਪਹਿਲਾਂ ਕਿ ਜਦੋਂ ਤੁਹਾਡਾ फ़ोन ਰਿਸਟੋਰ ਹੋਇਆ ਜਾਂ ਬਾਈ ਚਾਂਸ ਰਿਸਟੋਰ ਹੋ ਚੁੱਕਿਆ ਹੈ, ਤਾਂ ਜਦੋਂ ਉਸ फ़ोन ਦੇ ਵਿੱਚ ਜਿਹੜੀ ਜੀਮੇਲ ਆਈਡੀ ਚੱਲ ਰਹੀ ਸੀ, ਈਮੇਲ ਆਈਡੀ ਚੱਲ ਰਹੀ ਸੀ, ਉਹੀ फ़ोन ਗੂਗਲ ਦੇ ਵਿੱਚ ਇਸੇ फ़ोन ਦੇ ਵਿੱਚ ਤੁਸੀਂ ਜੀਮੇਲ ਅਕਾਊਂਟ ਲੌਗਇਨ ਕਰਨਾ ਹੈ। ਇਹੀ ਤੁਸੀਂ ਕਰਨਾ ਜੀਮੇਲ ਅਕਾਊਂਟ। ਜੇ ਮੈਂ ਤੁਹਾਨੂੰ ਦਿਖਾ ਦਾਂ ਕਿ ਅਕਾਊਂਟ ਦੇ ਉੱਤੇ ਜਦੋਂ ਕਲਿੱਕ ਕਰੋਗੇ, ਦੂਜੇ ਨੰਬਰ 'ਤੇ ਕਲਿੱਕ ਕਰ ਰੱਖਿਆ, ਮੇਰੀ ਬਹੁਤ ਸਾਰੀ ਜੀਮੇਲ ਆਈਡੀ ਤੁਹਾਨੂੰ ਆਪਸ਼ਨ 3 ਮਿਲ ਰਹੀਆਂ ਮੇਰੀ ਜੀਮੇਲ ਆਈਡੀ, ਅਤੇ ਮੈਂ ਸਾਰੀਆਂ ਹਾਈਡ ਕਰ ਰਿਹਾ। ਅਤੇ ਤੁਸੀਂ ਉਹੀ ਜੀਮੇਲ ਆਈਡੀ ਨੂੰ ਇਸ ਦੇ ਵਿੱਚ ਫਿਲ ਕਰਨਾ ਐਡ ਅਕਾਊਂਟ ਦੇ ਕਲਿੱਕ ਕਰਕੇ। ਅਤੇ ਐਡ ਅਕਾਊਂਟ 'ਤੇ ਜਦੋਂ ਕਲਿੱਕ ਕਰੋਗੇ ਉਹ ਜੀਮੇਲ ਤੁਹਾਡੀ ਆਈਡੀ ਹੈ ਜਿਹੜੀ ਉੱਥੇ ਫਿਲ ਕਰਨੀ ਹੈ, ਪਾਸਵਰਡ ਫਿਲ ਕਰਨਾ ਹੈ, ਅਤੇ ਤੁਹਾਡੀ ਇੱਥੇ ਐਕਟਿਵ ਹੋ ਜੂਗੀ ਉਹ ਜੀਮੇਲ ਆਈਡੀ। ਜਦੋਂ ਐਕਟਿਵ ਹੋ ਜਾਂਦੀ ਹੈ ਤਾਂ ਤੁਸੀਂ ਜਿਸ ਦੇ ਵੀ ਉੱਤੇ ਕਲਿੱਕ ਕਰੋਗੇ ਤੁਹਾਨੂੰ ਕੁਝ ਐਵੇਂ ਦਾ ਇੰਟਰਫੇਸ ਮਿਲੂਗਾ, ਐਪਸ ਡਾਟਾ ਕਾਲ ਹਿਸਟਰੀ ਕਨੈਕਟ। ਜਿੰਨੇ ਵੀ ਤੁਸੀਂ ਇਸ ਦਾ ਬੈਕਅਪ ਕਰਨਾ ਚਾਹੁੰਦੇ ਹੋ ਤਾਂ ਓਕੇ 'ਤੇ ਕਲਿੱਕ ਕਰ